Hello everyone. So last video lecture ਦੇ ਵਿੱਚ ਆਪਾਂ ਕੀਤਾ ਸੀ ਗੈਂਟਰੀ ਗਰਡਰ ਦਾ ਇੱਕ ਨੂਮੈਰੀਕਲ ਪ੍ਰੋਬਲਮ ਲਈ ਸੀ ਜਿਹਦੇ ਵਿੱਚ ਅਸੀਂ ਡਿਜ਼ਾਈਨ ਲੋਡਸ ਕੈਲਕੂਲੇਟ ਕੀਤੇ ਸੀ ਜਿਹਦੇ ਵਿੱਚ ਅਸੀਂ ਵਰਟੀਕਲ ਲੋਡਿੰਗ ਕੱਢੀ ਸੀ ਮੈਕਸਿਮਮ ਸਟੈਟਿਕ ਵੀਲ ਲੋਡ ਕਰਕੇ ਉਸ ਤੋਂ ਬਾਅਦ ਸਰਜ ਲੋਡਸ ਐਂਡ ਲੌਂਗੀਟਿਊਡਨਲ ਲੋਡਸ ਇਹ ਤਿੰਨ ਤਰੀਕੇ ਦੇ ਅਸੀਂ ਲੋਡਸ ਦੀਆਂ ਵੈਲਿਊਜ਼ ਕੈਲਕੂਲੇਟ ਕੀਤੀਆਂ ਸੀ ਜਿਹੜੀਆਂ ਕਿ ਸਾਡੇ ਗੈਂਟਰੀ ਗਰਡਰ ਦੇ ਉੱਤੇ ਲੱਗਣਗੀਆਂ ਸੋ ਅੱਜ ਆਪਾਂ ਜਿਹੜਾ ਕਰਨਾ we are moving over to step number 2 that is bending moments ਲਾਸਟ ਟਾਈਮ ਅਸੀਂ ਲੋਡਸ ਕੀਤੇ ਸੋ ਇਹ ਗੈਂਟਰੀ ਗਰਡਰ ਹੈ ਤਾਂ ਇੱਕ ਤਰੀਕੇ ਦਾ ਬੀਮ ਸੋ ਇਸ ਬੀਮ ਦੇ ਉੱਤੇ ਕਿਹੜੀਆਂ ਬੈਂਡ ਲੋਡ ਦੇ ਕਰਕੇ ਕੀ ਲੱਗ ਰਿਹਾ ਦੈਟ ਇਜ਼ ਬੈਂਡਿੰਗ ਮੂਵਮੈਂਟ ਸੋ ਆਪਾਂ ਹੁਣ ਉੱਧਰ ਮੂਵ ਕਰਨ ਲੱਗੇ ਸਟੈਪ ਨੰਬਰ 2 ਇਜ਼ ਮੈਕਸਿਮਮ ਬੈਂਡਿੰਗ ਮੂਵਮੈਂਟਸ maximum bending moments so for that ਹੁਣ ਉਸੇ ਤਰੀਕੇ ਨਾਲ ਜਿਵੇਂ ਅਸੀਂ ਲੋਡਸ ਕੈਲਕੂਲੇਟ ਕੀਤੇ ਸੀ 1 by 1 ਅਸੀਂ ਬੈਂਡਿੰਗ ਮੂਵਮੈਂਟਸ ਕੈਲਕੂਲੇਟ ਕਰਾਂਗੇ ਸੋ ਸਭ ਤੋਂ ਪਹਿਲਾਂ ਜਿਹੜੀ ਸਾਡੀ ਬੈਂਡਿੰਗ ਮੂਵਮੈਂਟ ਆਊਗੀ ਦੈਟ ਇਜ਼ ਬੈਂਡਿੰਗ ਮੂਵਮੈਂਟ ਡਿਊ ਟੂ ਵਰਟੀਕਲ ਲੋਡ ਤੇ ਆਪਾਂ ਕੱਢਾਂਗੇ ਵਰਟੀਕਲ ਮੈਕਸਿਮਮ ਬੈਂਡਿੰਗ ਮੂਵਮੈਂਟ ਦੇ ਇੱਥੇ ਐਬਰੀਵੇਸ਼ਨ ਯੂਜ਼ ਕਰ ਲੈਣਾ ਰਾਈਟ ਆਪਾਂ ਹੁਣ ਵਰਟੀਕਲ ਬੈਂਡਿੰਗ ਮੂਵਮੈਂਟ ਕਰਨੀ ਹੈ ਬੈਂਡਿੰਗ ਮੂਵਮੈਂਟ ਹਮੇਸ਼ਾ ਅਸੀਂ ਦੇਖਦੇ ਹਾਂ ਬੀਮ ਦੇ ਵਿੱਚ ਹੁੰਦੀ ਹੈ ਸੋ ਆਪਾਂ ਦਿਸ ਇਜ਼ ਮਾਈ ਗੈਂਟਰੀ ਗਰਡਰ ਇੱਕ ਗੈਂਟਰੀ ਗਰਡਰ ਲੈਫਟ ਸਾਈਡ ਦੇ ਉੱਤੇ ਐਂਡ ਦਿਸ ਇਜ਼ ਰਾਈਟ ਸਾਈਡ ਦਾ ਗੈਂਟਰੀ ਗਰਡਰ ਦਿਸ ਵਨ ਸੋ ਹੁਣ ਇਹਨਾਂ ਗੈਂਟਰੀ ਗਰਡਰਸ ਦੇ ਉੱਤੇ ਸਭ ਤੋਂ ਪਹਿਲਾਂ ਅਸੀਂ ਦੇਖੀਏ ਕਿ ਜਿਹੜੀ ਸਾਡੀ ਬੈਂਡਿੰਗ ਮੂਵਮੈਂਟ ਹੈ ਉਹ ਕਿਸ ਦੇ ਕਰਕੇ ਲੱਗੇਗੀ ਇਹ ਲੱਗੇਗੀ ਜਿਹੜੇ 3 ਐਂਡ 4 ਮੈਂ ਰਾਈਟ ਸਾਈਡ ਵਾਲੇ ਗੈਂਟਰੀ ਗਰਡਰ ਦੀ ਗੱਲ ਕਰਦਾ 3 ਐਂਡ 4 ਜਿਹੜੇ ਵੀਲਸ ਨੇ ਇਹਦੇ ਉੱਤੇ ਉਹਦੇ ਕਰਕੇ ਬੈਂਡਿੰਗ ਮੂਵਮੈਂਟ ਲੱਗੇਗੀ ਰਾਈਟ ਸੋ ਆਪਾਂ ਹੁਣ ਬੈਂਡਿੰਗ ਮੂਵਮੈਂਟ ਦੇ ਲਈ ਕੰਡੀਸ਼ਨਸ ਕੀ ਕਰਦੇ ਫੋਲੋ ਕਰਦੇ ਹਾਂ ਸੇ ਆਪਾਂ ਇੱਕ ਲੋਡਿੰਗ ਡਾਇਗਰਾਮ ਬਣਾਉਂਦੇ ਹਾਂ ਜਿਹਦੇ ਵਿੱਚ ਅਸੀਂ ਇਸ ਬੈਂਡਿੰਗ ਮੂਵਮੈਂਟ ਨੂੰ ਸ਼ੋ ਕਰਦੇ ਹਾਂ ਦੋ ਸਪੋਰਟਸ ਹੋ ਗਏ ਦੋ ਕਾਲਮਸ ਜਿਹਦੇ ਉੱਤੇ ਸਾਡਾ ਗੈਂਟਰੀ ਗਰਡਰ ਖੜਾ ਹੁਣ ਸਾਡੇ ਇਸ ਗੈਂਟਰੀ ਗਰਡਰ ਦਾ ਸਪੈਨ ਕਿੰਨਾ ਸਾਨੂੰ ਕੁਐਸਚਨ ਦੇ ਵਿੱਚ ਮੈਂਸ਼ਨਡ ਸੀ ਦੈਟ ਇਜ਼ 5 ਮੀਟਰਸ ਰਾਈਟ ਸੋ ਆਪਾਂ ਹੁਣ ਅਕੋਰਡਿੰਗ ਟੂ ਕ੍ਰੈਬ ਦੇ ਕੇਸ ਦੇ ਵਿੱਚ ਅਸੀਂ ਮੈਕਸਿਮਮ ਬੈਂਡਿੰਗ ਮੂਵਮੈਂਟ ਦੇ ਲਈ ਜੋ ਅਸੀਂ ਸਟਰਕਚਰਲ ਐਨਾਲਿਸਿਸ ਸਬਜੈਕਟ ਦੇ ਵਿੱਚ ਪੜ੍ਹਦੇ ਹੁੰਦੇ ਆ ਕਿ ਜਦੋਂ ਰੋਲਿੰਗ ਲੋਡ ਹੋਵੇ ਤੇ weight of WC ਦੇ ਨਾਲ ਆਪਾਂ ਡਿਨੋਟ ਕਰ ਦਿੰਦੇ ਹਾਂ that is weight of crane ਰਾਈਟ ਜਿਹੜਾ ਕਿ ਸਾਡੇ ਕੋਲ ਇਸ ਟਾਈਮ ਹੈਗਾ ਆ ਟੋਟਲ ਜਿਹੜਾ ਅਸੀਂ ਲੋਡ ਕੈਲਕੂਲੇਟ ਕੀਤਾ ਮੈਕਸਿਮਮ ਸਟੈਟਿਕ ਵੀਲ ਲੋਡ ਮੈਂ ਉਹਨੂੰ WC ਨਾਮ ਦੇ ਦਿੰਦਾ ਤਾਂ ਜੋ ਤੁਸੀਂ ਕਨਫਿਊਜ਼ ਨਾ ਹੋਵੋ ਜਿਹੜਾ ਅਸੀਂ ਫੈਕਟਰਡ ਮੈਕਸਿਮਮ ਸਟੈਟਿਕ ਵੀਲ ਲੋਡ ਕੱਢਿਆ ਉਹਨੂੰ ਅਸੀਂ WC ਕਹਿੰਦੇ ਆ ਰਾਈਟ ਸੋ ਉਹ ਜਿਹੜਾ WC ਹੈ ਸਾਡੇ ਕੋਲੋਂ ਫੈਕਟਰਡ ਅਸੀਂ ਪਰ ਵੀਲ ਦੇ ਲਈ ਕੱਢਿਆ ਸੀਗਾ ਸੋ ਇੱਥੇ ਸਾਡੇ ਕੋਲੋਂ ਦੋ ਵੀਲਸ ਨੇ ਅਸੀਂ ਉਹਦੇ ਅਕੋਰਡਿੰਗ ਲਿਖ ਲਿਆ ਠੀਕ ਹੈ ਜੀ ਸੋ ਅਸੀਂ ਜਦੋਂ ਬੈਂਡਿੰਗ ਮੂਵਮੈਂਟ ਕੱਢਾਂਗੇ ਤਾਂ ਇਹ ਬੈਂਡਿੰਗ ਮੂਵਮੈਂਟ ਸਾਡੀ ਕੀ ਆਊਗੀ ਬੇਸਿਕਲੀ ਅਸੀਂ ਇਹ ਕੰਡੀਸ਼ਨ ਮੰਨ ਕੇ ਚੱਲ ਰਹੇ ਹਾਂ ਇਹਦੇ ਵਿੱਚ ਕਿ ਇੱਕ ਬੈਂਡਿੰਗ ਮੂਵਮੈਂਟ ਸਾਡੇ ਕੋਲੋਂ ਜਿਹੜਾ ਹੈ ਲੈਫਟ ਸਾਈਡ ਦੇ ਉੱਤੇ ਲੱਗ ਰਹੀ ਆ ਬਿਲਕੁਲ ਕਾਲਮ ਦੇ ਉੱਤੇ ਦੂਸਰਾ ਹੈ ਜਿਹੜਾ ਸਾਡਾ ਇੱਥੇ ਲੱਗ ਰਹੀ ਆ ਔਰ ਦੋਵਾਂ ਦੇ ਵਿਚਲਾ ਡਿਸਟੈਂਸ ਕਿੰਨਾ L/2 ਇੱਧਰ L/2 ਇੱਧਰ ਕਿ ਜਿਹੜੇ ਸਾਡੇ ਟਾਇਰ ਆ ਉਹਨਾਂ ਦੋਵਾਂ ਦੇ ਵਿੱਚ ਡਿਸਟੈਂਸ ਕੀ ਹੋ ਸਕਦਾ ਸਪੈਨ ਦਾ ਹਾਫ ਸੋ ਫॉर दैट ਇਹਦੇ ਲਈ ਜੇ ਅਸੀਂ ਬੈਂਡਿੰਗ ਮੂਵਮੈਂਟ ਡਾਇਗਰਾਮ ਦੇਖੀਏ ਇਹ ਮੈਕਸਿਮਮ ਬੈਂਡਿੰਗ ਮੂਵਮੈਂਟ ਡਾਇਗਰਾਮ ਆ ਕਿ ਸਾਡਾ ਮੈਕਸਿਮਮ ਬੈਂਡਿੰਗ ਮੂਵਮੈਂਟ ਇਸ ਤਰੀਕੇ ਦੇ ਨਾਲ ਐਕਟ ਕਰੇਗਾ ਜਦੋਂ ਲੋਡਿੰਗ ਸਾਡੀ ਆਹ ਵਾਲੀ ਹੋਏਗੀ ਸੋ ਫॉर दैट ਹੁਣ ਅਸੀਂ ਦੇਖਾਂਗੇ ਕਿ ਅਗਰ ਸਾਡੇ ਕੋਲ ਆਹ ਵਾਲਾ ਲੋਡ ਆ ਤੇ ਇਸ ਪੁਆਇੰਟ ਲੋਡ ਦੇ ਕਰਕੇ ਜਿਹੜੀ ਸਾਡੀ ਬੈਂਡਿੰਗ ਮੂਵਮੈਂਟ ਹੋਊਗੀ ਉਹ ਕਿੰਨੀ ਹੋਊਗੀ ਇਟ ਵਿਲ ਬੀ ਇਹ ਅਸੀਂ ਸਟਰਕਚਰਲ ਐਨਾਲਿਸਿਸ ਦੇ ਵਿੱਚ ਪੜਿਆ ਇਟ ਇਜ਼ ਜਿੰਨਾ ਲੋਡ ਲੱਗ ਰਿਹਾ WC into L/4 ਰਾਈਟ ਸੋ ਦਿਸ ਇਜ਼ ਦਾ ਮੈਕਸਿਮਮ ਬੈਂਡਿੰਗ ਮੂਵਮੈਂਟ ਕਿ ਸਾਡਾ ਜਿਹੜਾ ਕ੍ਰੇਨ ਦਾ ਵੀਲ ਬੇਸ ਹੈ ਉਹ L/2 ਹੋਵੇ ਔਰ ਸਾਡੇ ਕੋਲੋਂ ਲੈਂਥ ਆਫ ਗੈਂਟਰੀ ਗਰਡਰ ਕੀ ਹੈ 7.5 ਮੀਟਰਸ ਜਾਂ ਜਿਹਨੂੰ ਅਸੀਂ L ਕਵਾਂਗੇ ਤਾਂ ਉਹਦੇ ਲਈ ਸਾਡੇ ਕੋਲੋਂ ਕੀ ਹੋ ਜਾਊਗਾ ਬੈਂਡਿੰਗ ਮੂਵਮੈਂਟ WC into L/4 ਸੋ ਆਪਾਂ ਦਿਸ ਇਜ਼
फस्ट केस लोड इदा भी हो सकता बट इट इज़ नॉट ऑलवेज कि हाँ दोवां दे व्हील बेस ਦੇ ਵਿੱਚ L/2 ਦਾ ਹੀ ਡਿਫਰੈਂਸ ਹੋਊਗਾ ਤਾਂ ਉਹਦੇ ਲਈ ਕੀ ਆ ਅਸੀਂ ਇੱਕ ਹੋਰ ਕੇਸ ਕੰਸੀਡਰ ਕਰਾਂਗੇ ਸੋ 300.75 into ਗੈਂਟਰੀ ਗਰਡਰ ਦਾ ਸਪੈਨ ਥਰੂ ਆਊਟ ਹੁਣ ਅਸੀਂ ਪਿਛਲੇ ਸਟੈਪ ਦੇ ਵਿੱਚ ਤੁਸੀਂ ਦੇਖੋਗੇ ਅਸੀਂ ਲੈਂਥ ਆਫ ਕ੍ਰੇਨ ਯੂਜ਼ ਕੀਤੀ ਆ ਹੁਣ ਅਸੀਂ ਲੈਂਥ ਆਫ ਗੈਂਟਰੀ ਗਰਡਰ ਜਾਂ ਸਪੈਨ ਆਫ ਗੈਂਟਰੀ ਗਰਡਰ ਯੂਜ਼ ਕਰਨ ਲੱਗੇ ਆ ਤਾਂ ਤੁਸੀਂ ਇੱਥੇ ਇੱਕ ਪੁਆਇੰਟ ਜ਼ਰੂਰ ਯਾਦ ਰੱਖਣਾ ਕਿ ਜਦੋਂ ਤੁਸੀਂ ਬੈਂਡਿੰਗ ਮੂਵਮੈਂਟਸ ਵਾਲੇ ਪੁਆਇੰਟ ਤੇ ਪਹੁੰਚ ਗਏ ਉਸ ਤੋਂ ਬਾਅਦ ਜਿੱਥੇ ਵੀ ਕਿਤੇ ਤੁਸੀਂ ਸਪੈਨ ਯੂਜ਼ ਕਰਨਾ ਸਾਰੀ ਥਾਂ ਦੇ ਉੱਤੇ ਗੈਂਟਰੀ ਗਰਡਰ ਦਾ ਸਪੈਨ ਯੂਜ਼ ਕਰਨਾ ਤੁਸੀਂ ਕਿਤੇ ਵੀ ਕ੍ਰੇਨ ਦਾ ਸਪੈਨ ਯੂਜ਼ ਨਹੀਂ ਕਰਨਾ ਸੋ ਆਪਣੇ ਕੋਲੋਂ M1 ਮੂਵਮੈਂਟ ਹੈ ਜਿਹੜੀ ਆ ਗਈ ਦੈਟ ਇਜ਼ 563.90 ਕਿਲੋ ਨਿਊਟਨ meters so this is my bending moment ਇਹ ਫਸਟ ਕੇਸ ਦੇ ਲਈ ਹੋ ਗਈ ਰਾਈਟ ਹੁਣ ਅਸੀਂ ਕੱਢਣ ਲੱਗੇ ਹਾਂ ਦੂਸਰੇ ਕੇਸ ਦੇ ਲਈ ਬੈਂਡਿੰਗ ਮੂਵਮੈਂਟ ਸਪੋਜ਼ ਦੂਸਰੇ ਕੇਸ ਦੇ ਵਿੱਚ ਕਿ ਜਿਹਦੇ ਵਿੱਚ ਸਾਡੇ ਕੋਲੋਂ ਵੀਲ ਬੇਸ ਆ ਜਿਹੜਾ ਛੋਟਾ ਦਿੱਤਾ ਹੋਊਗਾ ਨਾਓ ਫॉर दैट this is my span of gantry girder और ये मेरे को L है से ਆਪਾਂ ਨੂੰ ਕੁਐਸਚਨ ਦੇ ਵਿੱਚ ਕਿੰਨਾ ਦਿੱਤਾ ਹੋਇਆ 7.5 ਮੀਟਰਸ ਹੁਣ ਇਹਦੇ ਲਈ ਸਟਰਕਚਰਲ ਐਨਾਲਿਸਿਸ ਦੇ ਵਿੱਚ ਜਦੋਂ ਅਸੀਂ ਪੜ੍ਹਿਆ ਰੋਲਿੰਗ ਲੋਡਸ ਤੁਸੀਂ ਚੈਪਟਰ ਪੜ੍ਹਦੇ ਹੋ ਉਹਦੇ ਅਕੋਰਡਿੰਗਲੀ ਜਿਹੜਾ ਸਾਡੇ ਕੋਲ ਮੈਕਸਿਮਮ ਬੈਂਡਿੰਗ ਮੂਵਮੈਂਟ ਦੀ ਪੋਜੀਸ਼ਨ ਹੁੰਦੀ ਆ that is at if this is my WC or C is the wheelbase say this C is also wheelbase ਤਾਂ ਆ ਜਿਹੜਾ distance ਹੋਏਗਾ this is C/4 and this is 3C/4 ਔਰ ਆ ਜਿਹੜਾ ਬਲੂ ਕਲਰ ਦਾ ਪੁਆਇੰਟ ਆ ਸੈਂਟਰ ਦੇ ਵਿੱਚ ਮਾਰਕ ਕੀਤਾ ਹੋਇਆ this is the center of the span center of span that means it is 7.5 ਦਾ half ਨਾਓ ਜੇਕਰ ਅਸੀਂ ਇਦਾਂ ਬੈਂਡਿੰਗ ਮੂਵਮੈਂਟ ਕੱਢਾਂਗੇ ਤਾਂ ਹੁਣ ਸਾਡੇ ਕੋਲ ਬੈਂਡਿੰਗ ਮੂਵਮੈਂਟ ਕਿੰਨੀ ਆਏਗੀ this is the position for maximum bending moment ਪਿਛਲੀ ਵਾਰੀ ਅਸੀਂ ਇੱਕ ਪੁਆਇੰਟ ਲੋਡ ਨਾਲ ਕੀਤਾ ਸੀ ਹੁਣ ਸਾਡੇ ਕੋਲ ਦੋਵੇਂ ਪੁਆਇੰਟ ਲੋਡ ਆ ਸੋ ਇਹਦੇ ਲਈ ਜਦੋਂ ਤੁਸੀਂ ਬੈਂਡਿੰਗ ਮੂਵਮੈਂਟ ਕੱਢੋਗੇ ਤਾਂ ਤੁਹਾਨੂੰ ਰਿਐਕਸ਼ਨਸ ਕੈਲਕੂਲੇਟ ਕਰਨੀਆਂ ਪੈਣਗੀਆਂ ਸੋ ਆਪਾਂ ਪਹਿਲਾਂ ਰਿਐਕਸ਼ਨਸ ਕੈਲਕੂਲੇਟ ਕਰਾਂਗੇ ਸੇ ਆਪਾਂ ਪਹਿਲਾਂ ਨਾਮ ਦੇ ਲਈ ਇਹਨਾਂ ਨੂੰ this is A this is B this is C and this is D ਸੋ ਮੈਕਸਿਮਮ ਬੈਂਡਿੰਗ ਮੂਵਮੈਂਟ ਹੋਊਗੀ ਜਿਹੜੀ C ਪੁਆਇੰਟ ਦੇ ਉੱਤੇ ਹੋਏਗੀ ਸੋ ਸਭ ਤੋਂ ਪਹਿਲਾਂ ਅਸੀਂ RA ਐਂਡ RB ਰਿਐਕਸ਼ਨਸ ਕੈਲਕੂਲੇਟ ਕਰ ਲਈਏ ਸੋ ਕਿਵੇਂ ਕੈਲਕੂਲੇਟ ਕਰਾਂਗੇ RA RB ਟੇਕਿੰਗ ਮੂਵਮੈਂਟਸ ਅਬਾਊਟ ਪੁਆਇੰਟ A ਪੁਆਇੰਟ ਦੇ ਅਬਾਊਟ ਮੂਵਮੈਂਟਸ ਲੈ ਲਓ taking moments about A so clockwise movements is equal to anti-clockwise movements now clockwise ਸਾਡੇ ਕੋਲ ਕਿਹੜੀ ਆ WC ਦੀ ਆਪਾਂ ਵੈਲਿਊ ਪੁੱਟ ਕਰ ਦਿੰਨੇ ਆ ਹੁਣ as we know ਆਪਾਂ ਕੈਲਕੂਲੇਟ ਕੀਤਾ 300.75 ਇੱਧਰ ਵੀ ਅਸੀਂ ਕੈਲਕੂਲੇਟ ਕੀਤਾ 300.75 ਇਹ ਦੋ ਨੇ ਸੋ clockwise ਆਪਣੇ ਕੋਲ ਆ ਗਈ 300.75 into what is this distance C ਸਾਨੂੰ ਕੁਐਸਚਨ ਦੇ ਵਿੱਚ ਗਿਵਨ ਆ wheel base that is 3.5 meters so C/4 ਸਾਡੇ ਕੋਲੋਂ ਕਿੰਨਾ ਆ ਗਿਆ 3.5 divided by 4 ਕਰਕੇ ਸਾਡੇ ਕੋਲ ਜਿਹੜਾ distance ਆ ਰਿਹਾ ਹੈ it is 0.875 right so ਜਦੋਂ ਅਸੀਂ 7.5 ਦੇ ਹਾਫ ਦੇ ਵਿੱਚੋਂ 3.75 ਦੇ ਵਿੱਚੋਂ ਜਦੋਂ ਅਸੀਂ 0.87 ਮਾਈਨਸ ਕਰਾਂਗੇ ਤਾਂ ਆਹ ਡਿਸਟੈਂਸ ਆ ਜਾਏਗਾ 2.875 this is 0.875 ਆਹ ਵਾਲਾ ਡਿਸਟੈਂਸ ਕਿੰਨਾ ਆ ਜਾਏਗਾ
पहला असी 3c/4 कटिए 3c/4 3 इंटू 3.5 डिवाइडेड बाय 4 ये आ गया 2.625 सो दिस इज 2.625 सो इत्थे तो हाफ आ साडे कोल 7.5 दा हाफ 3.75 इधर एंड 3.75 इधर सो साडे कोल बाकी डिस्टेंस कितना बच गया 3.75 ਦੇ ਵਿੱਚੋਂ ਮਾਈਨਸ ਕਰ ਦੋ ਇਹ ਬਚ ਗਿਆ 1.125 ਸੋ ਸਾਡੇ ਕੋਲ ਸਾਰੇ ਡਿਸਟੈਂਸਸ ਆ ਗਏ ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ WC ਪਹਿਲਾ WC ਕਿੰਨੇ ਤੇ ਆ ਇਟ ਇਜ਼ ਕਲॉकवाइज 2.875 ਤੇ अगला दूसरा डिस्टेंस कितना है 300.75 multiplied by what is the distance it is 2.875 plus 0.875 plus 2.625 so इन्हों solve करके we have got the answer that is 6.375 and distance है A point तो 6.375 is equals to RB into what is the distance 7.5 so ਜਦੋਂ ਅਸੀਂ ਇਹਨੂੰ solve ਕਰਾਂਗੇ ਇਹ ਸਾਡੇ ਕੋਲ ਆ ਜਾਏਗਾ 370.925 किलो न्यूटन्स सो जरूरी नहीं कि सानू दोवें रिएक्शनस कड्ढन दी लोड़ आ सी बेंडिंग मूवमेंट लैनी आ सी पॉइंट दे उत्ते राइट सो अपना जिहड़ा आ वाला बेंडिंग मूवमेंट है जिहड़ा सी पॉइंट है इत्थे साडे कोल क्रिटिकल सैक्शन है बेंडिंग मूवमेंट दा मैक्सिमम बेंडिंग मूवमेंट दा ए पॉइंट आ सो हुण इत्थे असीं बेंडिंग मूवमेंट लैनी है चाहे असीं लैफ्ट साइड ले लीए चाहे राइट साइड ले लीए इट इज़ वन एंड द सेम थिंग सो आपां हुण आरबी कड्ढी आ सो आपां राइट साइड ले लैंदे आ सो वी आर टेकिंग मूवमेंट्स अबाउट सी हुण सी पॉइंट दे उत्ते असीं मूवमेंट किवें लवांगे क्लॉकवाइज मूवमेंट जिहड़ी है वो साडे कोलों किन्नी आ गई इट इज़ 300.75 इंटू 3.5 right and this is clockwise so section the right side clockwise अपन negative मान के चल रहे हैं और anti clockwise positive anti clockwise किन्नी है 370.925 into what is the distance C तो distance असी देखना it is 1.125 plus 2.625 plus 0.875 ये आ गया 4.625 सो ये सॉल्व करके साढ़े को आ जाएगा इट कम्स अप्रोक्सीमेटली 662.9 yes so it is approximately I am just cross checking it 662.90 किलो न्यूटन्स मीटर हुण साडे कोलों दो बेंडिंग मूवमेंट्स आ गई एक दिस इज माई M2 एक मेरे को बेंडिंग मूवमेंट आई है M2 एक मेरे को बेंडिंग मूवमेंट आई है M1 जिहड़ी M2 वाली बेंडिंग मूवमेंट आ आइदर तुसीं इस ढंग नाल भी कढ सकदे हो या फिर तुसीं एक फॉर्मूला भी फॉर्मूले दे नाल भी कढ सकदे हो वो किवें बेसिकली दा इदां ही फॉर्मूला बनाया गया दैट फॉर्मूला इज M2 दा दैट इज 2WC over L by 2 minus C/4 दा स्क्वायर सो तुहानू पता WC है जिहड़ा ये तुहाडे कोलों फैक्टर्ड स्टैटिक लोड आ फैक्टर्ड मैक्सिमम स्टैटिक वर्टिकल लोड क्योंकि आप वर्टिकल बेंडिंग मूवमेंट कढ रहे हैं L साडे कोलों है स्पैन ऑफ गैंट्री गर्डर और C साडे कोलों है व्हील बेस जिहड़ा कि साडी क्रेन दे दो टायरां दे विचला डिस्टेंस आ सो जो तुसीं इहदे विच सारियां वैल्यूज़ पुट करोगे मैं फिर भी तुहानूं दस दिना अगर WC तुसीं 300.75 L 7.5 7.5 3.5 जो वैल्यूज़ पुट करोगे तो अल्टीमेटली तुहाडे कोल बेंडिंग मूवमेंट सेम आएगी 662.9 किलो न्यूटन्स मीटर सो ये तुहाडे ते आ कि तुसीं की करना किवें कढना चाहुंदे हो सो हुण असीं की करन लगे ये साडे कोल हो गईयां वर्टिकल बेंडिंग मूवमेंट राइट ध्यान नाल मैं सिर्फ एक गैंट्री गर्डर बना के दिखा रहा सो दिस इज
माई टू लोड्स इधर वाले पासे मेरे को आया, दिस इज माई पॉइंट ए, दिस इज माई पॉइंट बी, दिस इज माई पॉइंट सी एंड पॉइंट डी। ये मेरे को वर्टिकल ने 300.75 300.75 ये ਅਸੀਂ ਉੱਪਰ ਲੋਡਸ ਕੱਢੇ ਸੀ, ਉਹਦੇ ਤੋਂ ਅਸੀਂ ਬੈਂਡਿੰਗ ਮੂਵਮੈਂਟ ਕੱਢ ਚੁੱਕੇ ਹਾਂ। ਹੁਣ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਜਿਹੜੇ ਸਰਜ ਲੋਡ ਆ ਉਹ ਤਾਂ ਓਬਵੀਅਸਲੀ ਗੱਲ ਆ ਕਿ ਸਰਜ ਲੋਡ ਆ ਜਿਹੜੇ ਜਿੱਥੇ ਟਾਇਰ ਨੇ ਉੱਥੇ ਹੀ ਲੱਗੇਗਾ, ਉੱਥੇ ਹੀ ਹੌਰੀਜ਼ੌਂਟਲ ਲੋਡਸ ਲੱਗਣਗੇ। ਸੇ ਦਿਸ ਇਜ਼ W ਜਿਹੜਾ ਸਰਜ ਲੋਡ ਦਾ ਹੈ। ਓਬਵੀਅਸਲੀ ਅਗਰ ਅਸੀਂ ਸਿਰਫ ਇਹਨੂੰ ਫਲਿਪ ਕਰ ਦਈਏ, ਮਤਲਬ ਇਸ ਡਾਇਗਰਾਮ ਨੂੰ ਥੋੜਾ ਜਿਹਾ ਰੋਟੇਟ ਕਰ ਦਈਏ, ਰਾਈਟ, ਤਾਂ ਕੀ ਹੋ ਜਾਏਗਾ, ਇਟ ਇਜ਼ ਲਾਈਕ ਦਿਸ ਕਿ ਆ ਮੇਰੇ ਕੋਲ ਗੈਂਟਰੀ ਗਰਡਰ ਆ, ਜਿਹੜੇ ਵਾਈਟ ਕਲਰ ਵਾਲੇ ਲੋਡਸ ਨੇ ਉਹ ਇਵੇਂ ਚਲੇ ਜਾਣਗੇ, ਜਿਹੜੇ ਪਿੰਕ ਕਲਰ ਵਾਲੇ ਲੋਡਸ ਆ ਉਹ ਇਵੇਂ ਆ ਜਾਣਗੇ, ਰਾਈਟ। ਸੋ ਅਗਰ ਮੈਂ ਇਹਨਾਂ ਦਾ ਐਨਾਲਿਸਿਸ ਕਰੂੰਗਾ ਤਾਂ ਇਟ ਇਜ਼ ਅ ਵੈਰੀ ਓਬਵੀਅਸ ਥਿੰਗ ਕਿ ਇਹ ਸੇਮ ਹੀ ਹੋਊਗਾ, ਮਤਲਬ ਬੈਂਡਿੰਗ ਮੂਵਮੈਂਟ ਕੱਢਣ ਦਾ ਢੰਗ ਸਾਡਾ ਸੇਮ ਹੀ ਹੋਊਗਾ। ਸੋ ਉਹਦੇ ਵਿੱਚ ਕੋਈ ਵੀ ਚੇਂਜ ਨਹੀਂ ਆ। ਸੋ ਆਪਾਂ ਕਿਵੇਂ ਕਰਾਂਗੇ, ਜਾਂ ਤਾਂ ਹੁਣ ਤੁਸੀਂ ਸਿੱਧੇ ਫਾਰਮੂਲੇ ਨਾਲ ਕੱਢ ਲਓ, ਅਗਰ ਤੁਸੀਂ ਸਿੱਧੀਆਂ ਰਿਐਕਸ਼ਨਸ ਕੱਢ ਕੇ ਮੂਵਮੈਂਟ ਕੱਢਣਾ ਚਾਹੁੰਦੇ ਹੋ ਜਿਵੇਂ ਅਸੀਂ ਹੁਣ ਕੱਢਿਆ ਸੀ ਉਵੇਂ ਵੀ ਕੱਢ ਸਕਦੇ ਹੋ, ਰਾਈਟ। ਸੋ ਆਪਾਂ ਹੁਣ ਜਿਹੜਾ ਲੈਟਰਲ ਬੈਂਡਿੰਗ ਮੂਵਮੈਂਟ ਕੱਢਣ ਲੱਗੇ ਆ, ਲੇਟਰਲ ਬੈਂਡਿੰਗ ਮੂਵਮੈਂਟ ਆਪਾਂ ਹੁਣ ਕੱਢਣ ਲੱਗੇ ਆ ਬਾਏ ਫਾਰਮੂਲਾ, ਰਾਈਟ। ਵੀ ਉੱਪਰ ਆਪਾਂ ਇੱਕ ਵਾਰੀ ਕਰਕੇ ਦੇਖ ਲਿਆ, ਹੁਣ ਅਸੀਂ ਫਾਰਮੂਲੇ ਦੇ ਨਾਲ ਕਰਾਂਗੇ। ਦ ਓਨਲੀ ਡਿਫਰੈਂਸ ਇਜ਼ ਇਸ ਮੂਵਮੈਂਟ ਦਾ ਮੈਂ ਪਹਿਲਾਂ ਮੂਵਮੈਂਟ ਦਾ ਫਾਰਮੂਲਾ ਲਿਖਣਾ, ਦੈਟ ਇਜ਼ 2W/L L/2 -C/4 ਸਕੁਐਰਡ। ਸੋ ਹੁਣ W ਇੱਥੇ ਕੀ ਹੈ, ਸਿਰਫ ਇੱਥੇ ਜਿਹੜੀ ਇੱਕ ਚੇਂਜ ਹੋਣੀ ਹੈ ਯੂਨਿਟ, ਦੈਟ ਇਜ਼ ਲੋਡ। ਹੁਣ ਇੱਥੇ ਕਿਹੜਾ ਸਾਡੇ ਕੋਲ ਲੋਡ ਆ ਜਾਊਗਾ, ਉੱਪਰ ਅਸੀਂ ਵਰਟੀਕਲ ਲੋਡ ਲਿਆ ਸੀ, ਹੁਣ ਅਸੀਂ ਕਿਹੜਾ ਲਵਾਂਗੇ, ਸਰਜ ਲੋਡ। ਸੋ ਜੇ ਤੁਹਾਨੂੰ ਯਾਦ ਹੋਵੇ ਆਪਾਂ ਪਿਛਲੀ ਵੀਡੀਓ ਦੇ ਵਿੱਚ ਆ ਕੱਢਿਆ ਸੀ, ਸਰਜ ਲੋਡ ਕਿੰਨਾ ਕੱਢਿਆ ਸੀ, ਫੈਕਟਰਡ 9 ਕਿਲੋ ਨਿਊਟਨ। ਸੋ ਵੀ ਆਰ ਯੂਜ਼ਿੰਗ ਦਿਸ 9 ਕਿਲੋ ਨਿਊਟਨ। ਬਾਕੀ ਸਾਡੇ ਕੋਲ ਬੈਂਡਿੰਗ ਮੂਵਮੈਂਟ ਸੇਮ ਆ, ਚਾਹੇ ਤੁਸੀਂ ਜਿਵੇਂ ਪਹਿਲਾਂ ਅਸੀਂ ਰਿਐਕਸ਼ਨਸ ਕੱਢ ਕੇ ਬੈਂਡਿੰਗ ਮੂਵਮੈਂਟ ਕੱਢੀਏ, ਤੁਸੀਂ ਉਵੇਂ ਵੀ ਕੱਢ ਸਕਦੇ ਹੋ, ਜਿਵੇਂ ਤੁਹਾਨੂੰ ਈਜ਼ੀ ਲੱਗਦਾ, ਯੂ ਕੈਨ ਡੂ ਇਟ ਐਨੀਵੇ। 2.9 span 7.5 7.5 half 3.5 divided by 4 squared। ਸੋ ਇੱਥੇ ਸਾਡੇ ਕੋਲ ਬੈਂਡਿੰਗ ਮੂਵਮੈਂਟ ਸਰਜ ਲੋਡ ਦੇ ਕਰਕੇ ਆ ਗਈ 19.84 ਕਿਲੋ ਨਿਊਟਨ ਮੀਟਰ। ਸੋ ਉੱਪਰ ਇੱਕ ਚੀਜ਼ ਦੇਖੋ, ਮੈਂ ਇੱਕ ਚੀਜ਼ ਦੱਸਣੀ ਭੁੱਲ ਗਿਆ ਕਿ ਆਪਣੇ ਕੋਲ ਦੋ ਬੈਂਡਿੰਗ ਮੂਵਮੈਂਟਸ ਆਈਆਂ, M1 ਐਂਡ M2। ਸੋ ਵਿਚ ਬੈਂਡਿੰਗ ਮੂਵਮੈਂਟ we should consider, we should consider maximum bending moment। so maximum bending moment will be 662.90 किलो न्यूटन मीटर। ਅਸੀਂ ਵੱਡੀ ਵੈਲਿਊ ਲੈਣੀ ਆ। ਸੋ ਓਬਵੀਅਸਲੀ ਸਾਡੇ ਕੋਲ ਵਰਟੀਕਲ ਦੀ ਜਿਹੜੀ ਮੈਕਸਿਮਮ ਬੈਂਡਿੰਗ ਮੂਵਮੈਂਟ ਆ ਗਈ ਉਹ ਆ ਗਈ 662, ਔਰ ਸਾਡੇ ਕੋਲ ਲੇਟਰਲ ਬੈਂਡਿੰਗ ਮੂਵਮੈਂਟ ਕਿੰਨੀ ਆ ਗਈ 19.84। now come to third point, that is bending moment due to drag forces। now ਹੁਣ ਡਰੈਗ ਫੋਰਸਿਸ ਦੇ ਲਈ ਥੋੜਾ ਜਿਹਾ ਸਾਨੂੰ ਧਿਆਨ ਦੇਖਣਾ ਪੈਣਾ ਹੈ, ਧਿਆਨ ਦੇਣਾ ਪੈਣਾ ਕਿ ਇਹਦੇ ਲਈ ਜਿਹੜੀ ਬੈਂਡਿੰਗ ਮੂਵਮੈਂਟ ਕੱਢਣੀ ਆ ਸਾਨੂੰ ਗੈਂਟਰੀ ਗਰਡਰ ਦੀ ਓਰੀਐਂਟੇਸ਼ਨ ਬਣਾਉਣੀ ਪੈਣੀ ਆ। so this is the I section of my gantry girder, right। ਇਸ ਗੈਂਟਰੀ ਗਰਡਰ ਦੇ ਉੱਪਰ ਉਲਟਾ ਕਰਕੇ ਪਿਆ ਹੋਇਆ ਸਾਡੇ ਕੋਲ ਚੈਨਲ ਸੈਕਸ਼ਨ, ਇਸ ਚੈਨਲ ਸੈਕਸ਼ਨ ਦੇ ਉੱਤੇ ਸਾਡੇ ਕੋਲ ਪਿਆ ਹੋਇਆ ਇੱਕ ਰੇਲ ਦਾ ਸੈਕਸ਼ਨ ਜਿਹਦੇ ਉੱਤੇ ਸਾਡੀ ਕ੍ਰੇਨ ਮੂਵ ਕਰੇਗੀ, ਰਾਈਟ। ਹੁਣ ਸਾਨੂੰ ਪਤਾ ਕਿ ਪਿੱਛੋਂ ਸਾਡੀ ਜਿਹੜੀ ਰੇਲ ਆ ਰਹੀ ਆ, ਦਿਸ ਇਜ਼ ਮਾਈ ਰੇਲ, ਉਸੇ ਤਰੀਕੇ ਦੇ ਨਾਲ ਸਾਡਾ ਗੈਂਟਰੀ ਗਰਡਰ ਆ ਪਿੱਛੇ ਨੂੰ, ਰਾਈਟ। ਜਿਹੜਾ ਰੇਲ ਸੈਕਸ਼ਨ ਆ ਸਾਡਾ ਕਿਵੇਂ, ਰੇਲ ਸੈਕਸ਼ਨ ਦੇ ਉੱਤੇ ਸਾਡੀ ਬੈਂਡਿੰਗ ਮੂਵਮੈਂਟ ਡਰੈਗ ਬੈਂਡਿੰਗ ਮੂਵਮੈਂਟ ਕਿਵੇਂ ਲੱਗ ਰਹੀ ਹੈ ਸਾਨੂੰ ਪਤਾ, ਅਲੋਂਗ ਦੀ ਰੇਲ ਲੱਗ ਰਹੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਇਟ ਇਜ਼ ਲਾਈਕ ਦਿਸ, ਠੀਕ ਹੈ। ਦਿਸ ਇਜ਼ ਮਾਈ ਲੇਟਰਲ ਡਰੈਗ ਫੋਰਸ ਕਹਿ ਲਓ, ਡਰੈਗ ਫੋਰਸ, ਠੀਕ ਹੈ, ਜਿਹਨੂੰ ਅਸੀਂ ਲੌਂਗੀਟਿਊਡਨਲ ਫੋਰਸ ਵੀ ਕਹਿ ਦਿੰਦੇ ਹਾਂ।
ਸੋ ਸਾਡੇ ਕੋਲ ਜਿਹੜੀ ਹੁਣ ਡਰੈਗ ਫੋਰਸ ਲੱਗ ਰਹੀ ਹੈ, ਅਸੀਂ ਪਹਿਲਾਂ ਇਹ ਦੇਖਣਾ ਆ ਕਿ ਸਾਡੀ ਡਰੈਗ ਫੋਰਸ ਸਾਡੇ ਗੈਂਟਰੀ ਗਰਡਰ ਦੇ ਸੈਂਟਰ ਆਫ ਗ੍ਰੈਵਿਟੀ ਤੋਂ ਕਿੰਨੀ ਉੱਚੀ ਲੱਗ ਰਹੀ ਆ। ਸੋ ਦਿਸ ਇਜ਼ ਮਾਈ ਗੈਂਟਰੀ ਗਰਡਰਜ਼ ਸੈਂਟਰ ਆਫ ਗ੍ਰੈਵਿਟੀ ਵਿਦਆਊਟ ਕੰਸੀਡਰਿੰਗ ਚੈਨਲ। ਅਸੀਂ ਚੈਨਲ ਨੂੰ ਵਿੱਚ ਨਹੀਂ ਕੰਸੀਡਰ ਕਰਦੇ ਪਏ, ਰਾਈਟ, ਕਿਉਂਕਿ ਉਹ ਬਹੁਤ ਪਤਲਾ ਜਿਹਾ ਆ। ਸੋ ਉਹਦੇ ਨਾਲ ਜਿਹੜੀ ਆ ਆਪਾਂ ਜਿਹੜਾ ਸੈਂਟਰ ਆਫ ਗ੍ਰੈਵਿਟੀ ਆ ਉਹਨੂੰ ਨੈਗਲੀਜੀਬਲ ਮੰਨ ਕੇ ਚੱਲ ਰਹੇ ਹਾਂ ਫਿਲਹਾਲ ਦੇ ਲਈ, ਚੈਨਲ ਨੂੰ ਅਸੀਂ ਕੰਸੀਡਰ ਨਹੀਂ ਕਰ ਰਹੇ। ਸੋ ਅਸੀਂ ਇੱਥੋਂ ਦੇਖਣਾ ਕਿ ਡਰੈਗ ਫੋਰਸ ਕਿੰਨੀ ਹਾਈਟ ਦੇ ਉੱਤੇ ਲੱਗ ਰਿਹਾ। ਸੋ ਫॉर दैट ਉਹਦੇ ਲਈ ਸਾਨੂੰ ਰੇਲ ਹਾਈਟ ਚਾਹੀਦੀ ਆ, ਐਂਡ ਆਲਸੋ ਫॉर दैट ਸਾਨੂੰ ਹਾਈਟ ਆਫ ਦਿਸ ਗੈਂਟਰੀ ਗਰਡਰ ਚਾਹੀਦਾ। ਤਦ ਹੀ ਸਾਡੇ ਕੋਲੋਂ ਅਸੀਂ ਗੈਂਟਰੀ ਗਰਡਰ ਦੀ ਹਾਈਟ ਦਾ ਹਾਫ ਲਵਾਂਗੇ। ਸੋ ਪ੍ਰੋਵੀਜ਼ਨਲੀ ਅਸੀਂ ਸਟਾਰਟਿੰਗ ਦੇ ਵਿੱਚ ਅਜ਼ਿਊਮ ਕਰ ਸਕਦੇ ਹਾਂ। ਸੋ ਵੀ ਆਰ ਐਜ਼ਿਊਮ ਰੇਲ ਹਾਈਟ, ਰੇਲ ਸੈਕਸ਼ਨ ਦੀ ਅਸੀਂ ਹਾਈਟ ਮੰਨ ਕੇ ਚੱਲ ਰਹੇ ਹਾਂ as 0.150 meter and gantry girder depth as 0.60 meter। मतलब ਅਸੀਂ ਗੈਂਟਰੀ ਗਰਡਰ ਦੇ ਸੈਕਸ਼ਨ ਨੂੰ 600 mm ਲੈ ਕੇ ਚੱਲਦੇ ਹਾਂ, ਕਿਉਂਕਿ ਮੈਕਸਿਮਮ ਹਾਈਟ ਜਿਹੜਾ ਸਾਡੇ ਸਟੀਲ ਸੈਕਸ਼ਨ ਦੇ ਜਾਂ ਸਟੀਲ ਟੇਬਲਸ ਦੇ ਵਿੱਚ ਦਿੱਤਾ ਗਿਆ ਉਹ 600 mm ਆ, ਰਾਈਟ, ਉਹ ਵੀ ISMB ਦੇ ਵਿੱਚ। ਸੋ ਅਸੀਂ ਵੱਡੀ ਹਾਈਟ ਦਾ ਹੀ ਮੰਨ ਕੇ ਚੱਲ ਰਹੇ ਹਾਂ ਕਿਉਂਕਿ ਵੀ ਆਰ ਜਸਟ ਅਜ਼ਿਊਮਿੰਗ, ਔਰ ਸਾਡੀ ਰੇਲ ਹਾਈਟ ਅਸੀਂ ਮੰਨ ਕੇ ਚੱਲ ਰਹੇ 150 mm ਦਾ ਸੈਕਸ਼ਨ। ਸੋ ਆਪਣੇ ਕੋਲੋਂ ਫਿਰ ਇਹ ਦੇਖਣਾ ਸੀ ਕਿ ਕਿੰਨੀ ਹਾਈਟ ਦੇ ਉੱਤੇ ਸਾਡਾ ਫੋਰਸ ਲੱਗ ਰਹੀ ਆ। ਸੋ ਦਿਸ ਇਜ਼ ਮਾਈ ਰੇਲ ਹਾਈਟ 150 mm। ਸੋ ਅਸੀਂ ਮੀਟਰਸ ਦੇ ਵਿੱਚ ਹੀ ਗੱਲ ਕਰਦੇ ਹਾਂ ਕਿਉਂਕਿ ਅਸੀਂ ਸਾਰਾ ਕੁਝ ਮੀਟਰਸ 'ਚ ਲੈ ਕੇ ਚੱਲ ਰਹੇ ਹਾਂ। ਸੋ ਦ ਟੋਟਲ ਡਿਸਟੈਂਸ ਇਜ਼ 0.75 ਮੀਟਰ, ਰਾਈਟ। ਨਾਓ ਰਿਐਕਸ਼ਨ ਫੋਰਸ, ਇਹ ਤਾਂ ਹੋ ਗਈ ਜਿਹੜੀ ਫੋਰਸ ਲੱਗ ਰਹੀ ਸੀ, ਤਾਂ ਉਹਨੂੰ ਰਿਐਕਸ਼ਨ ਕੌਣ ਦਊਗਾ? ਰਿਐਕਸ਼ਨ ਡਿਊ ਟੂ ਡਰੈਗ ਫੋਰਸ। ਡਰੈਗ ਫੋਰਸ ਦੇ ਕਰਕੇ ਰੋਕਣ ਵਾਲੀ ਫੋਰਸ ਸਾਨੂੰ ਕਿੰਨੀ ਚਾਹੀਦੀ ਆ, ਅਸੀਂ ਉਹ ਕੱਢਣ ਲੱਗੇ ਆ। that is PG. PG is this drag force multiplied by E. E is the eccentricity, this distance 0.75 divided by L। ਸੋ ਸਾਡੀ ਜਿਹੜੀ ਰਿਐਕਸ਼ਨ ਹੋਏਗੀ ਉਹ ਇਹਦੇ ਇਕੁਅਲ ਹੋਏਗੀ। ਆਪਣੇ ਕੋਲੋਂ P ਹੈ 15.0375 ਜੋ ਆਪਾਂ ਉੱਪਰ ਕੱਢਿਆ ਸੀ ਲੋਡਸ ਦੇ ਵਿੱਚ। ਇਸੈਂਟਰੀਸਿਟੀ ਹੈ ਸਾਡੇ ਕੋਲੋਂ 0.750 ਮੀਟਰ ਐਂਡ ਗੈਂਟਰੀ ਗਰਡਰ ਦਾ ਸਪੈਨ ਹੈ 7.5। ਸੋ ਇਹ ਸੋਲਵ ਕਰਕੇ ਮੇਰੇ ਕੋਲੋਂ 0.9022 ਕਿਲੋ ਨਿਊਟਨ ਆਇਆ, ਜਿਹਨੂੰ ਅਸੀਂ 0.903 ਕਿਲੋ ਨਿਊਟਨ ਅਜ਼ਿਊਮ ਕਰ ਲਿਆ। ਸੋ ਇਹ ਮੇਰੇ ਕੋਲੋਂ ਕੀ ਆ ਗਿਆ? ਰਿਐਕਸ਼ਨ ਆਈ ਹੈ, ਬੈਂਡਿੰਗ ਮੂਵਮੈਂਟ ਨਹੀਂ ਆਈ ਹਜੇ। ਆਪਾਂ ਹਜੇ ਕੱਲੀ ਰਿਐਕਸ਼ਨ ਕੱਢੀ ਆ। ਸੋ ਗੈਂਟਰੀ ਗਰਡਰ ਦੇ ਬੈਂਡਿੰਗ ਮੂਵਮੈਂਟ ਡਿਊ ਟੂ ਡਰੈਗ ਫੋਰਸ ਕਰਕੇ ਆਪਾਂ ਜਿਹੜੀ ਬੈਂਡਿੰਗ ਮੂਵਮੈਂਟ ਕਰਨੀ ਹੈ, ਇਟ ਇਜ਼ ਇਕੁਅਲਸ ਟੂ ਰਿਐਕਸ਼ਨ L/2 minus C/4। 0.903 ਸਪੈਨ ਹੈ ਆਪਣੇ ਕੋਲੋਂ 7.5 ਦਾ ਹਾਫ। ਸੋ ਬੇਸਿਕਲੀ ਇਹ ਜਿਹੜੇ ਮੈਂ ਫਾਰਮੂਲਾਜ਼ ਤੁਹਾਨੂੰ ਲਿਖਵਾ ਰਿਹਾ ਇਹ ਡਰਾਈਵਡ ਫਾਰਮੂਲਾਜ਼ ਨੇ, ਚਾਹੇ ਤੁਸੀਂ ਉਵੇਂ ਕਰ ਲਓ ਜਾਂ ਫਿਰ ਤੁਸੀਂ ਰਿਐਕਸ਼ਨਸ ਕੱਢ ਕੇ ਬੈਂਡਿੰਗ ਮੂਵਮੈਂਟ ਆਪ ਕੱਢ ਲਓ। ਦੋ ਹੁਣ ਅਸੀਂ ਕੱਢਣੀ ਆ ਬੈਂਡਿੰਗ ਮੂਵਮੈਂਟ ਡਿਊ ਟੂ ਸੈਲਫ ਵੇਟ। ਅਸੀਂ ਗੈਂਟਰੀ ਗਰਡਰ ਦਾ ਸੈਲਫ ਵੇਟ ਨਹੀਂ ਲਿਆ ਨਾ। ਨਾਓ ਵੀ ਆਰ ਗੋਇੰਗ ਟੂ ਕੰਸੀਡਰ ਸੈਲਫ ਵੇਟ ਆਫ ਬੈਂਡਿੰਗ ਮੂਵਮੈਂਟ, ਸੈਲਫ ਵੇਟ ਆਫ ਗੈਂਟਰੀ ਗਰਡਰ। ਸੋ ਬੈਂਡਿੰਗ ਮੂਵਮੈਂਟ ਡਿਊ ਟੂ ਸੈਲਫ ਵੇਟ, ਉਹਦਾ ਆਪ ਦਾ ਵੇਟ। ਨਾਓ ਸਾਨੂੰ ਹੁਣ obviously ਪਤਾ ਨਹੀਂ, so we'll assume the self weight of girder, assume self weight of gantry girder as 1.6 kilonewton per meter। ਤੁਸੀਂ 1.6 ਕਿਲੋਨਿਊਟਨ ਪਰ ਮੀਟਰ ਤੋਂ ਲੈ ਕੇ 2 ਕਿਲੋਨਿਊਟਨ ਪਰ ਮੀਟਰ ਤੱਕ ਦਾ ਸੈਕਸ਼ਨ ਅਜ਼ਿਊਮ ਕਰ ਸਕਦੇ ਹੋ ਸੈਲਫ ਵੇਟ ਕੈਲਕੂਲੇਟ ਕਰਨ ਲਈ। ਇਹ ਤਾਂ ਹੋ ਗਿਆ ਗੈਂਟਰੀ ਗਰਡਰ ਦਾ ਅਜ਼ਿਊਮ ਕੀਤਾ। ਸੈਲਫ ਵੇਟ ਆਫ ਰੇਲ ਸੈਕਸ਼ਨ, ਰੇਲ ਸੈਕਸ਼ਨ ਦਾ ਸਾਨੂੰ ਕੁਐਸਚਨ ਦੇ ਵਿੱਚ ਹੀ ਗਿਵਨ ਦਿੱਤਾ ਹੋਇਆ, ਇਟ ਇਜ਼ ਗਿਵਨ 300 ਨਿਊਟਨਸ ਪਰ ਮੀਟਰ। ਸੋ ਇਟ ਬਿਕਮਸ 0.3 ਕਿਲੋ ਨਿਊਟਨ ਪਰ ਮੀਟਰ, ਰਾਈਟ। ਸੋ ਹੁਣ ਸਾਡੇ ਕੋਲ ਟੋਟਲ UDL ਕਿੰਨਾ ਹੋ ਗਿਆ, ਸੈਲਫ ਵੇਟ ਕਿੰਨਾ ਹੋ ਗਿਆ 1.6 plus 0.3 ਇਟ ਬਿਕਮਸ 1.9 ਕਿਲੋ ਨਿਊਟਨ ਪਰ ਮੀਟਰ। ਔਰ ਅਸੀਂ ਕਿਹੜਾ ਲੋਡ ਯੂਜ਼ ਕਰਦੇ ਹੁੰਦੇ ਆ? ਫੈਕਟਰਡ। ਸੋ ਫੈਕਟਰਡ UDL ਸਾਡੇ ਕੋਲ ਹੋ ਗਿਆ 2.85 ਕਿਲੋ ਨਿਊਟਨ ਪਰ ਮੀਟਰ। ਕਿਵੇਂ ਹੋਇਆ?
1.9 ਨੂੰ ਅਸੀਂ ਕਾਹਦੇ ਨਾਲ ਮਲਟੀਪਲਾਈ ਕੀਤਾ 1.5 ਨਾਲ। ਸੋ ਅਸੀਂ ਬੈਂਡਿੰਗ ਮੂਵਮੈਂਟ ਕਰਨੀ ਹੈ UDL ਆ। ਸੋ ਬਾਈ ਸੌਮ ਸਾਨੂੰ ਪਤਾ ਕਿ ਮੈਕਸਿਮਮ ਜਦੋਂ UDL ਹੋਏਗਾ ਪੂਰੇ ਬੀਮ ਦੇ ਉੱਤੇ, if it is UDL of W per meter and the span is L, so for that ਜਿਹੜਾ ਸਾਡੇ ਕੋਲ bending moment ਹੋਏਗਾ it will be equals to WL square by 8। ਸੋ ਆਪਾਂ ਉਹੀ ਕੀਤਾ, WL ਹੈ ਸਾਡੇ ਕੋਲ span 7.5 square by 8। ਸੋ ਮੈਕਸਿਮਮ ਬੈਂਡਿੰਗ ਮੂਵਮੈਂਟ ਆ ਗਈ 20.039 ਕਿਲੋ ਨਿਊਟਨ ਮੀਟਰ। ਸੋ ਬੇਸਿਕਲੀ ਹੁਣ ਸਾਡੇ ਕੋਲ 4 ਬੈਂਡਿੰਗ ਮੂਵਮੈਂਟਸ ਆਈਆਂ। ਇੱਕ ਬੈਂਡਿੰਗ ਮੂਵਮੈਂਟ ਡਿਊ ਟੂ ਸੈਲਫ ਵੇਟ, ਇੱਕ ਬੈਂਡਿੰਗ ਮੂਵਮੈਂਟ ਡਿਊ ਟੂ ਵਰਟੀਕਲ ਲੋਡਿੰਗ, ਇੱਕ ਬੈਂਡਿੰਗ ਮੂਵਮੈਂਟ ਡਿਊ ਟੂ ਡਰੈਗ ਔਰ ਇੱਕ ਬੈਂਡਿੰਗ ਮੂਵਮੈਂਟ ਡਿਊ ਟੂ ਸਰਜ ਲੋਡ। ਸੋ ਬੇਸਿਕਲੀ ਜਿਹੜਾ ਸੈਲਫ ਵੇਟ ਦੀ ਬੈਂਡਿੰਗ ਮੂਵਮੈਂਟ ਹੈ ਕਈ ਬੁੱਕਸ ਦੇ ਵਿੱਚ ਵਰਟੀਕਲ ਲੋਡਿੰਗ ਦੇ ਅੰਡਰ ਲਿਖੀ ਗਈ ਹੈ, ਤਾਂ ਤੁਸੀਂ ਉਹਦੇ ਵਿੱਚ ਵੀ ਕੰਸੀਡਰ ਕਰ ਸਕਦੇ ਹੋ, ਉਹਦਾ ਕੋਈ ਇਸ਼ੂ ਨਹੀਂ ਆ। ਸੋ ਹੁਣ ਸਾਡੇ ਕੋਲ ਸਾਰੀਆਂ ਬੈਂਡਿੰਗ ਮੂਵਮੈਂਟਸ ਆ ਗਈਆਂ। ਨਾਓ ਵੀ ਆਰ ਸਮਿੰਗ ਅਪ ਆਲ ਦ ਬੈਂਡਿੰਗ ਮੂਵਮੈਂਟਸ। ਟੋਟਲ ਮੈਕਸਿਮਮ ਬੈਂਡਿੰਗ ਮੂਵਮੈਂਟ 662.9 ਜਿਹੜੀ ਕਿ ਵਰਟੀਕਲ ਲੋਡਿੰਗ ਦੇ ਕਰਕੇ ਆਈ, 20.039 ਜਿਹੜੀ ਕਿ ਸੈਲਫ ਵੇਟ ਦੇ ਕਰਕੇ ਆਈ, 2.596 ਜਿਹੜੀ ਕਿ ਡਰੈਗ ਲੋਡ ਦੇ ਕਰਕੇ ਆਈ। ਸੋ ਇਹਨਾਂ ਤਿੰਨਾਂ ਦਾ ਸਮ ਅਪ ਕਰਕੇ ਜਿਹੜੀ ਤੁਹਾਡੇ ਕੋਲ ਬੈਂਡਿੰਗ ਮੂਵਮੈਂਟ ਆਏਗੀ 685.53 ਕਿਲੋ ਨਿਊਟਨ ਮੀਟਰ। ਦਿਸ ਇਜ਼ the bending moment MZ in the direction Z, right? ਹੁਣ ਤੁਹਾਡਾ ਸਵਾਲ ਹੋਏਗਾ ਕਿ ਅਸੀਂ ਸਰਜ ਨੂੰ ਕਿਉਂ ਨਹੀਂ ਕੰਸੀਡਰ ਕੀਤਾ, ਕਿਉਂਕਿ ਜਿਹੜੀ ਸਰਜ ਵਾਲੀ ਬੈਂਡਿੰਗ ਮੂਵਮੈਂਟ ਆ ਉਹ ਦੂਸਰੇ ਪਲੇਨ ਦੇ ਵਿੱਚ ਲਾਈ ਕਰਦੀ ਆ, ਇਟ ਇਜ਼ ਇਨ MY ਪਲੇਨ। ਸੋ ਦੈਟਸ ਵਾਈ ਉਸ ਮੂਵਮੈਂਟ Y ਐਕਸਿਸ ਦੇ ਅਲੋਂਗ ਲੱਗ ਰਹੀ ਹੈ, ਇਸ ਕਰਕੇ ਅਸੀਂ ਉਹਨੂੰ ਅਲੱਗ ਬੈਂਡਿੰਗ ਮੂਵਮੈਂਟ ਲਵਾਂਗੇ। ਇਟ ਇਜ਼ MY ਔਰ ਇਹ ਸਾਡੇ ਕੋਲ ਵੈਲਿਊ ਹੈ 19.84। so it is 19.84 किलो न्यूटन मीटर। सो मेरे को ਹੁਣ ਫਾਈਨਲਾਈਜ਼ 2 ਬੈਂਡਿੰਗ ਮੂਵਮੈਂਟਸ ਹੋ ਗਈਆਂ, ਇੱਕ MZ ਇੱਕ MY। ਸੋ ਇਹ ਯਾਦ ਰੱਖਣਾ ਕਿਹੜੀ ਕਿਹੜੀ ਸੈਲਫ ਵੇਟ, ਬੈਂਡਿੰਗ ਮੂਵਮੈਂਟ ਡਿਊ ਟੂ वर्टिकल लोडिंग एंड बेंडिंग मोमेंट ड्यू टू ड्रैग, इन्हां तिन्नां नूं सम अप करके MZ आएगी और MY जिहड़ा होएगा Y एक्सिस दे अबाउट along वो साडे कोलों किहड़ी होएगी सर्ज लोड करके, right? So this is how you have to calculate bending moments. So in next video lecture we will be discussing maximum shear force। ਅਸੀਂ shear force calculate करनी है।